हेलो फ्रेंड, सत श्री अकाल, की हाल चाल। वेलकम बैक टू माय चैनल लकी राइड्स एंड व्लॉग्स। हाजिर हाँ तुहाडे लई एक नवी वीडियो लैके फिर तो। अज मेरा दिन बहुत आलस भरिया रहा, तो ना ही मैं सवेर का अज तैयार होया, ना आप पग बनी, आप इतनी बैठे सवेर दे। तो अज दिन मैं कितने गया ही नहीं, गर्मी बहुत सी। सो हुण मैं सोचा चलो एक वीडियो बना लईए, थोड़ा जिहा रेगुलर हो लिए। आप कहा सीगा भी हर संडे वीडियो पाया करूँगा, तो करके मैं सोचा चलो अज संडे आ, अज भी एक वीडियो बना के पा दी जाए, तो थोड़ा जिहा रेगुलर हो जूँगा। तो करके चलो चलते हैं फिर, थोड़ा फिर एक बार तो लैके लुधियाने की गेड़ी से। अज थोड़ा जिहा रूट अटपटा जहा आ, देख लियो। तो चलो मिलता थोड़ा मैं फिर रस्ते, चलो आ जाओ फिर चलिए। हेलो, हाँ जी फ्रेंड्स, आप चलने अज इधर सीधा चीमा चौंक, उधर लैफ्ट मुड़ जाओगे तो ढोले वाले जाता रस्ता है। थोड़े दिन पहला अपने मेरे एक वीर दी सबसक्राइबर की एक कमेंट आया सी, एक तो कहता इधर सी एम सी चौंक की भाजी वीडियो पाओ, तो सो आप अज उधर चले हाँ। तो यह रास्ता जाता सीधा चीमा चौंक में, देख सकते हो दोपहरे निकले ही नहीं गए, सवेर तो मैं निकले नहीं अज क्योंकि गर्मी बहुत हो गई है, तो धुप तो निकल नहीं होंगे, तो करके टाइम हो गया छे सवा छे का टाइम हो चुका है। तो आप निकले तो हम चलते हैं बनाने वीडियो, उधर देखो सनसैट हो रहा, देखो संडे वाले दिन भी ट्रैफिक अज हाँ, ब्रिज भी चीमा चौंक वाला बहुत बिजी रहा है, तो संडे वाले दिन भी इतने ट्रैफिक रहा। वर्किंग डेज का पूछो ही ना, बहुत ज़्यादा बिजी हों। इधर सीधा आप जाना इधरों चीमा चौंक तो लैफ्ट सूगिया चौंक वाल, तो आप इतों हो जाएंगे लैफ्ट, तो सीधा निकल जाता समराला चौंक में चंडीगढ़ रोड वाल, तो आप जाना नीचे, सो आप इतों हो जाना लैफ्ट, आ गया चीमा चौंक। यह है चीमा चौंक, ये नीचों भी सीधा निकल जाता, पुल के उपरों भी निकल जाता रस्ता समराला चौंक वाल, तो आप हो गए लैफ्ट, यह जाता रस्ता सूफिया चौंक वाल, सूफिया चौंक मिनी रोज़ गार्डन। इधर राइट साइड पर है सारी जनकपुरी, अंदर जाके देवता जी छिप रहे ने सामने, देखो सारा रेड रेड हो रोड, घट बिजी होंगी है चाहे वर्किंग डे चाहे चाहे संडे को आ जाओ, इन्ना भी रश होंगे इतने रोड पर, बिकॉज इधर फैक्ट्री एरिया सारे सवेरे आ जाते हैं, कमा कर लग जाते हैं, शाम में निकलते हैं, सवेरे शाम होंगे थोड़ी थोड़ी, अदरवाइज घट ही होंगी है। ਤੇ ਸਾਰੇ ਕਾਰ ਵਾਸ਼ਿੰਗ ਵਾਲੇ ਆ ਜਿਹੜੇ ਕਿ ਅੱਜ ਸੰਡੇ ਹੋਣ ਕਰਕੇ ਬੰਦ ਆ। ਆ ਗਿਆ ਜੀ ਸਾਹਮਣੇ ਸੂਫੀਆਂ ਚੌਂਕ ਤੁਹਾਡਾ, ਅਤੇ ਆਪਾਂ ਇੱਥੋਂ ਹੋ ਜਾਣਾ ਰਾਈਟ, ਜਿਹਨੂੰ ਸੂਫੀਆਂ ਚੌਂਕ ਕਹਿੰਦੇ, ਅਤੇ ਆਪਾਂ ਹੋ ਗਏ ਇੱਥੋਂ ਰਾਈਟ, ਅਤੇ ਸਿੱਧਾ ਰਸਤਾ ਜਨਕਪੁਰੀ ਨੂੰ ਵੀ ਨਿਕਲ ਜਾਂਦਾ, ਅਤੇ ਇੱਥੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਥੋਂ ਲੈਫਟ ਹੁੰਦਾ ਜਿਹੜਾ ਰਸਤਾ ਹੈ, ਇੱਧਰ ਸਿਵਲ ਹੋਸਪਿਟਲ ਵੱਲ, ਸੀ ਐੱਮ ਸੀ ਵੱਲ, ਇੱਧਰੋਂ ਸਾਰੇ ਰਸਤੇ ਕੱਟਦੇ ਆ, ਤੋ ਆਪਾਂ ਇੱਥੋਂ ਹੋ ਜਾਣਾ ਲੈਫਟ। ਅੱਜ ਸੰਡੇ ਕਰਕੇ ਸ਼ੋਪਸ ਹੈਗੀਆਂ ਬੰਦ,
ਹਰ ਰੋਡ ਬਹੁਤ ਜ਼ਿਆਦਾ ਬਿਜ਼ੀ ਰਹਿੰਦੀ ਹੈ ਜਦੋਂ ਅਸੀਂ ਬਾਜ਼ਾਰ ਵੱਲ ਜਾਂਦਾ ਰਸਤਾ ਤੁਸੀਂ ਦੇਖੋ ਸੰਡੇ ਵਾਲੇ ਦਿਨ ਵੀ ਬਿਜ਼ੀ ਆ ਅਤੇ ਵਰਕਿੰਗ ਏਰੀਆ ਤਾਂ ਬਹੁਤ ਜ਼ਿਆਦਾ ਬਿਜ਼ੀ ਹੁੰਦੀ ਆ ਦੇਖੋ ਮਹਾਰਾਜ ਇੱਧਰ ਰੋਂਗ ਸਾਈਡ ਬੜੀ ਜਾਂਦੇ ਆ ਉਹ ਡਰਾਈਵ ਸੇਫਲੀ ਕਰਿਆ ਕਰੋ ਇਹੋ ਜਿਹੇ ਰੋਂਗ ਸਾਈਡ ਵੜ ਜਾਂਦੇ ਆ ਪਤਾ ਨਹੀਂ ਹੁੰਦਾ ਲੋਕਾਂ ਨੂੰ ਜਾਣਾ ਕਿੱਧਰ ਨੂੰ ਕਿੱਧਰ ਨੂੰ ਆਹ ਆ ਗਿਆ ਦੇਵਕੀ ਦੇਵੀ ਜੈਨ ਕਾਲਜ ਆਹ ਆ ਗਿਆ ਮਿੰਨੀ ਰੋਜ਼ ਗਾਰਡਨ ਜਿਹੜੀ ਹਲੇ ਰੈਨੋਵੇਸ਼ਨ ਚੱਲ ਰਹੀ ਆ ਕਾਫੀ ਦਿਨ ਹੋ ਗਏ ਰੈਨੋਵੇਸ਼ਨ ਚੱਲਦੇ ਹੋਏ ਅਤੇ ਮਿੰਨੀ ਰੋਜ਼ ਗਾਰਡਨ ਆ ਅਤੇ ਆਪਾਂ ਜਾਣਾ ਅੱਗੇ ਸਿੱਧਾ ਹਾਂਜੀ ਇਹ ਸਿੱਧਾ ਚਲੇ ਜਾਂਦਾ ਇੱਥੋਂ ਆ ਗਿਆ ਰਸਤਾ ਇੱਥੋਂ ਸਿੱਧਾ ਚਲੇ ਜਾਂਦਾ ਰਸਤਾ CMC ਆਪਾਂ ਹੋ ਜਾਣਾ ਲੈਫਟ ਸਿਵਲ ਵੱਲ ਆ ਦੇਖੋ ਨੇੜੇ ਤਾਂ ਮੇਰੇ ਪੁਰਾਣੇ ਵੀ ਰਹਿ ਗਿਆ ਉਹਨਾਂ ਨੂੰ ਪਤਾ ਹੋਊਗਾ ਇੱਥੇ ਪਹਿਲਾਂ ਨਾਲਾ ਹੁੰਦਾ ਸੀ ਜਿਹੜਾ ਬੰਦ ਕਰਕੇ ਹੁਣ ਪੂਰੀ ਰੋਡ ਬਣਾ ਦਿੱਤੀ ਗਈ ਆ ਉਹ ਦੇਖੋ ਸਾਹਮਣੇ ਸੂਰਜ ਦੇਵਤਾ ਜੀ ਛਿਪ ਰਹੇ ਨੇ ਕਿੰਨਾ ਹੀ ਸੋਹਣਾ ਵਿਊ ਆ ਰਿਹਾ ਇਹ ਸਿੱਧਾ ਰਸਤਾ ਜਾਂਦਾ ਸਿਵਲ ਨੂੰ ਇੱਧਰਲੀ ਸਾਈਡ ਹੈਗੇ ਆ ਉਹ ਬੈਂਡ ਵਾਲੇ ਜਿਹੜੇ ਵਿਆਹਾਂ 'ਤੇ ਹੁੰਦੇ ਆ ਉਹ ਦੇਖੋ ਸਾਹਮਣੇ ਸ਼ਹਿਨਸ਼ਾਹ ਬੈਂਡ ਜੇ ਕਿਸੇ ਨੇ ਬੈਂਡ ਵਗੈਰਾ ਬੁੱਕ ਕਰਨਾ ਹੋਵੇ ਤਾਂ ਇੱਧਰੋਂ ਬੁੱਕ ਕਰ ਸਕਦਾ ਬੰਦਾ ਕਾਫੀ ਆ ਰੋਡ 'ਤੇ ਬੈਂਡ ਵਾਲੇ ਜਿਹੜੇ ਮੇਰੇ ਵੀਰ ਕਿਸੇ ਵੀਰ ਭੈਣ ਨੇ ਬੁੱਕ ਕਰਨਾ ਹੋਵੇ ਇੱਥੋਂ ਕਰ ਸਕਦੇ ਹਾਂ ਆਪਾਂ ਆਹ ਵੀ ਦੋ ਰਸਤੇ ਕੱਟਦੇ ਹੁਣ ਇੱਥੋਂ ਇੱਕ ਸਿੱਧਾ ਇੱਕ ਆਪਣਾ ਰਾਈਟ ਥੋੜ੍ਹਾ ਜਿਹਾ ਆਪਾਂ ਹੋ ਜਾਣਾ ਇੱਥੋਂ ਰਾਈਟ ਅਤੇ ਰਾਈਟ ਜਾਂਦਾ ਸਿਵਲ ਵੱਲ ਦੇਖੋ ਇੱਧਰ ਆ ਗਿਆ ਸਿਵਲ ਹੋਸਪਿਟਲ ਆ ਗਿਆ ਸਿਵਲ ਹੋਸਪਿਟਲ ਲੁਧਿਆਣੇ ਦਾ ਅਤੇ ਇੱਥੋਂ ਸਿੱਧਾ ਇਹ ਵੀ CMC ਨੂੰ ਚਲਿਆ ਜਾਂਦਾ ਅਤੇ ਇੱਥੋਂ ਸਿੱਧਾ ਘੰਟਾ ਘਰ ਵੀ ਚਲਿਆ ਜਾਂਦਾ ਇੱਥੋਂ ਲੈਫਟ ਹੋ ਜਾਓ ਦੈਨ ਇਹ ਚਲਿਆ ਜਾਂਦਾ ਫੀਡਗੰਜ ਨੂੰ ਅਤੇ ਆਪਾਂ ਹੋ ਜਾਣਾ ਲੈਫਟ ਅਤੇ ਆਪਾਂ ਥੋੜ੍ਹਾ ਜਿਹਾ ਐਕਚੁਲੀ ਗਿੱਲ ਰੋਡ ਵਾਲੀ ਸਾਈਡ ਕੰਮ ਜਾਣਾ ਹੈ ਕਿਤੇ ਤਾਂ ਕਰਕੇ ਆਪਾਂ ਇੱਥੋਂ ਲੈਫਟ ਹੋ ਜਾਵਾਂਗੇ CMC ਵੱਲ ਨੂੰ ਫਿਰ ਕਦੇ ਜਾਵਾਂਗੇ ਅਤੇ ਇਹ ਸਿੱਧਾ ਜਾਂਦਾ ਫੀਡਗੰਜ ਨੂੰ ਜਿੱਥੇ ਕਿ ਸੰਡੇ ਵਾਲੇ ਦਿਨ ਕਾਫੀ ਰਸ਼ ਹੁੰਦਾ ਥੋੜ੍ਹਾ ਜਿਹਾ ਇੱਧਰ ਇੱਧਰ ਘੱਟ ਹੁੰਦਾ ਆ ਅੱਗੇ ਜਾ ਕੇ ਬਾਜ਼ਾਰ ਜਿੱਥੇ ਬਾਜ਼ਾਰ ਸ਼ੁਰੂ ਹੁੰਦਾ ਉੱਥੇ ਰਸ਼ ਸ਼ੁਰੂ ਹੋ ਜਾਂਦਾ ਐਕਚੁਲੀ ਬਾਜ਼ਾਰ ਤੋਂ ਪਹਿਲਾਂ ਰੋਡ ਆ ਇਹ ਥੋੜ੍ਹਾ ਜਿਹਾ ਤਾਂ ਕਰਕੇ ਥੋੜ੍ਹਾ ਰਸ਼ ਘੱਟ ਹੈ ਇੱਥੇ ਵੈਸੇ ਸੰਡੇ ਵਾਲੇ ਦਿਨ ਤਾਂ ਬਾਜ਼ਾਰਾਂ 'ਚ ਬਹੁਤ ਜ਼ਿਆਦਾ ਰਸ਼ ਹੁੰਦਾ ਇੱਕ ਵਾਰ ਸਾਰੇ ਲੋਕ ਸੰਡੇ ਨੂੰ ਵਿਹਲੇ ਹੁੰਦੇ ਤੁਸੀਂ ਦੇਖ ਸਕਦੇ ਹੋ ਕੁਛ ਇੱਥੇ ਕੰਮ ਚੱਲ ਰਿਹਾ ਆ ਉਹਦੇ ਕੋਲ ਸੈਂਟਰ 'ਚ ਡਿਵਾਈਡਰ ਬਣਾ ਰਹੇ ਆ ਨਵਾਂ ਹਾਂਜੀ ਫਰੈਂਡਸ ਪਿੱਛੇ ਰਸ਼ ਬਹੁਤ ਹੀ ਜ਼ਿਆਦਾ ਸੀ ਜਿਸ ਕਰਕੇ ਕੈਮਰਾ ਫੜਨਾ ਔਖਾ ਹੋ ਰਿਹਾ ਸੀ ਅਤੇ ਵੀਡੀਓ ਬੰਦ ਕਰਨੀ ਪੈ ਗਈ ਅਤੇ ਜੇ ਕਿਸੇ ਨੇ ਰਸ਼ ਦੇਖਣਾ ਤਾਂ ਆਹ ਸੰਡੇ ਨੂੰ ਆ ਕੇ ਦੇਖ ਸਕਦਾ ਆ ਉਹਨਾਂ ਕੇ ਲੰਘਣਾ ਵੀ ਔਖਾ ਹੋ ਜਾਂਦਾ ਉੱਥੋਂ ਅਤੇ ਆਪਾਂ ਤਾਂ ਫਿਰ ਵੀ ਸਕੂਟਰੀ 'ਤੇ ਹਾਂ ਪੈਦਲ ਲੰਘਣਾ ਵੀ ਔਖਾ ਹੋਣ ਕਰਕੇ ਸਕੂਟਰੀ 'ਤੇ ਆਪਾਂ ਫਿਰ ਵੀ ਅਤੇ ਤਾਂ ਕਰਕੇ ਕੈਮਰਾ ਫੜਨ 'ਚ ਦਿੱਕਤ ਆ ਰਹੀ ਸੀ ਤਾਂ ਕਰਕੇ ਵੀਡੀਓ ਬੰਦ ਕਰਨੀ ਪੈ ਗਈ ਸੋ ਹੁਣ ਆਪਾਂ ਚੱਲੇ ਹਾਂ ਆਪਾਂ ਨੂੰ ਹੈਗਾ ਥੋੜ੍ਹਾ ਜਿਹਾ ਕੰਮ GNE ਵਾਲੀ ਸਾਈਡ ਅਤੇ ਹੁਣ ਆਪਾਂ ਇੱਥੋਂ ਜਾਣਾ ਹੈਗਾ ਸਿੱਧਾ GNE ਵਾਲੀ ਸਾਈਡ ਇੱਧਰ ਆ ਗਿਆ ਗੁਰਦੁਆਰਾ ਸਾਹਿਬ ਦੇਖਣ ਵਾਲ ਕਿੰਨਾ ਹੀ ਸੋਹਣਾ ਲੱਗ ਰਿਹਾ ਵਾਹਿਗੁਰੂ ਪਰਮਾਤਮਾ ਮਿਹਰ ਕਰੀ ਦਾ ਪਿਆ ਸਭ 'ਤੇ
ਬਾਬਾ ਜੀ ਸਾਰਿਆਂ 'ਤੇ ਮਿਹਰ ਕਰਿਓ, ਸਭ ਨੂੰ ਸੁੱਖ ਸ਼ਾਂਤੀ ਬਖਸ਼ਿਓ, ਚੜ੍ਹਦੀ ਕਲਾ ਬਖਸ਼ਿਓ। ਇਹ ਸਿੱਧਾ ਰਸਤਾ ਜਾਂਦਾ ਜੀ, ਪਹਿਲਾਂ ਤਾਂ ਆਊਗਾ ਵਿਸ਼ਕਰਮਾ ਚੌਂਕ, ਫਿਰ ਢੋਲੇ ਵਾਲਾ, ਫਿਰ ਕੋਲ ਸਿੱਧਾ ਚੱਲ ਜਾਓ ਦਿੱਲੀ ਵੱਲ ਨੂੰ, ਅਤੇ ਇੱਧਰੋਂ ਸਿੱਧਾ ਵਾਪਸੀ ਚੱਲ ਜਾਓ ਤਾਂ ਜਲੰਧਰ ਵੱਲ ਨੂੰ। ਉਹ ਆ ਗਿਆ ਸਾਹਮਣੇ ਰਾਮਗੜੀਆ ਕਾਲਜ, ਉਹ ਸਾਹਮਣੇ ਰਾਮਗੜੀਆ ਕਾਲਜ। ਆਹ ਸਾਰੀ ਗਿੱਲ ਰੋਡ ਆ ਜੀ, ਸੰਡੇ ਨੂੰ ਸਾਰੀ ਕਲੋਜ਼ ਹੁੰਦੀ ਆ ਇਹ ਸੰਡੇ ਨੂੰ ਸਾਰੀ ਮਾਰਕੀਟ ਬੰਦ ਹੁੰਦੀ ਆ, ਕੁਛ ਦੁਕਾਨਾਂ ਦੁਪਹਿਰ ਤਾਂ ਖੁੱਲ੍ਹੀਆਂ ਨਹੀਂ ਬਸ, ਅਦਰਵਾਈਜ਼ ਸਾਰੀ ਮਾਰਕੀਟ ਬੰਦ ਹੁੰਦੀ ਹੈ ਐਤਵਾਰ। ਹਾਂਜੀ, ਇੱਧਰ ਹੈਗਾ ਸਾਹਿਬ ਗਿੱਲ ਚੌਂਕ, ਅਤੇ ਇੱਧਰ ਹੈਗੀ ਲੈਫਟ ਸਾਈਡ 'ਤੇ ਸਕੂਟਰ ਮਾਰਕੀਟ, ਇਹ ਪੁਰਾਣੀ ਆ। ਇੱਧਰ ਨਵੀਂ ਸਕੂਟਰ ਮਾਰਕੀਟ ਤਾਂ ਹੁਣ ਉੱਧਰ ਚਲੀ ਗਈ ਆ, ਆਪਣੇ ਕੇ ਮੋਲ ਦੇ ਸਾਹਮਣੇ ਬੱਸ ਸਟੈਂਡ ਦੇ ਕੋਲ। ਇੱਧਰ ਆ ਸਾਰੀ ਦੇਖੋ ਯੂਨਾਈਟਡ ਸਾਈਕਲ ਪਾਰਟ ਐਸੋਸੀਏਸ਼ਨ, ਅਤੇ ਰੋਡ ਥੋੜ੍ਹੀ ਹੈਗੀ ਬਿਜ਼ੀ, ਅਤੇ ਆਪਾਂ ਚੱਲਦੇ ਹਾਂ ਅੰਦਰ ਦੀ, ਅਤੇ ਤੁਹਾਨੂੰ ਅੰਦਰਲਾ ਏਰੀਆ ਦਿਖਾਉਣਾ। ਅਤੇ ਵੈਸੇ ਵੀ ਰੋਡ ਥੋੜ੍ਹੀ ਜਿਹੀ ਟੁੱਟੀ ਹੋਈ ਹੈ ਨਾਲੇ। ਆਹ ਹੈਗੀ ਆ ਜੈਮਲ ਰੋਡ, ਅਤੇ ਆਪਾਂ ਇੱਥੋਂ ਚੱਲ ਜਾਣਾ ਅੰਦਰ ਨੂੰ, ਅਤੇ ਰਸਤਾ ਜਾਂਦਾ ਜੀ ਜਨਤਾ ਨਗਰ ਨੂੰ। ਅਤੇ ਦੇਖੋ ਤੁਹਾਨੂੰ ਅਜੇ ਨਵਾਂ ਏਰੀਆ ਦਿਖਾਉਂਦੇ ਹਾਂ, ਇੱਧਰ ਥੋੜ੍ਹਾ ਜਿਹਾ ਆਹ ਜਿਹੜਾ ਏਰੀਆ ਪੈਂਦਾ ਨਾ ਏ ਟੀ ਆਈ ਦਾ, ਇੱਧਰ ਠੰਡਾ ਰਹਿੰਦਾ ਥੋੜ੍ਹਾ ਜਿਹਾ, ਬਿਕੋਜ਼ ਇੱਧਰ ਗ੍ਰੀਨਰੀ ਬਹੁਤ ਆ। ਆਹ ਜਗ੍ਹਾ ਦੇਖੋ ਤੁਹਾਡੇ ਰਾਈਟ ਸਾਈਡ 'ਤੇ ਦੇਖ ਸਕਦੇ ਹੋ, ਇੱਧਰ ਟ੍ਰੀਜ਼ ਲੱਗੇ ਹੋਏ ਆ, ਇਹ ਵੀ ਰੋਡ ਬਹੁਤ ਬਿਜ਼ੀ ਰਹਿੰਦੀ ਆ। ਦੇਖੋ ਇੱਧਰ ਅੰਦਰ ਸਾਰੀ ਗ੍ਰੀਨਰੀ ਗ੍ਰੀਨਰੀ ਆ, ਇੱਥੇ ਆਹ ਜਗ੍ਹਾ ਥੋੜ੍ਹੀ ਠੰਡੀ ਹੁੰਦੀ ਆ ਬਿਕੋਜ਼ ਆਫ ਸਾਰੀ ਗ੍ਰੀਨਰੀ। ਜੇ ਬਾਕੀ ਟੈਂਪਰੇਚਰ ਪੂਰੇ ਲੁਧਿਆਣੇ 'ਚ ਜੇ ਮੰਨ ਲਓ 30 ਡਿਗਰੀ ਹੋਏਗਾ, ਦੈਨ ਇੱਥੇ ਆਈ ਥਿੰਕ 22-23 ਇੱਦਾਂ ਹੋਏਗਾ। ਹਾਂਜੀ, ਆਪਾਂ ਵਾਪਸ ਰੋਡ 'ਤੇ ਆ ਗਏ ਹਾਂ, ਮਲੇਰਕੋਟਲਾ ਰੋਡ ਆ ਇਹ, ਅਤੇ ਉਹੀ ਗਿੱਲ ਰੋਡ ਆ ਸਾਰੀ, ਇੱਧਰ ਨੂੰ ਸਿੱਧਾ ਮਲੇਰਕੋਟਲੇ ਨੂੰ ਜਾਂਦੀ ਆ, ਮਲੇਰਕੋਟਲਾ ਧੂਰੀ ਸੰਗਰੂਰ। ਜਿਹੜੀ ਸੰਡੇ ਵਾਲੇ ਦਿਨ ਵੀ ਬਹੁਤ ਟ੍ਰੈਫਿਕ ਸੀ ਅੱਜ, ਵੈਸੇ ਤਾਂ ਸੰਡੇ ਨੂੰ ਘੱਟ ਹੋਣਾ ਚਾਹੀਦਾ, ਬਟ ਅੱਜ ਪਤਾ ਨਹੀਂ ਕੋਈ ਹੋਣਾ ਹੈ ਦਿੱਕਤ। ਸੋ ਦੁਬਾਰਾ ਆਪਾਂ ਰੋਡ 'ਤੇ ਆ ਗਏ ਹਾਂ, ਰੋਡ ਦਾ ਹਾਲ ਬੁਰਾ ਹੀ ਆ, ਕੰਮ ਚੱਲ ਰਿਹਾ। ਸ਼ਾਮ ਦਾ ਵਿਹੜਾ, ਕਿੰਨਾ ਸੋਹਣਾ ਮੌਸਮ ਹੋ ਰਿਹਾ, ਅਤੇ ਬਰਡਸ ਦੀ ਆਵਾਜ਼ ਆ ਰਹੀ ਆ, ਕਿੰਨੀ ਪਿਆਰੀ ਲੱਗ ਰਹੀ ਆ। ਦੇਖੋ ਇੱਧਰ ਵੀ ਹੈਗਾ ਜਾਮ, ਅਤੇ ਆਪਾਂ ਇੱਥੋਂ ਆਪਾਂ ਪਹੁੰਚ ਗਏ ਜੀ ਐਨ ਈ ਕੋਲ, ਅਤੇ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਉਹ ਹੈਗਾ ਸਾਹਮਣੇ ਜੀ ਐਨ ਈ ਕੋਲਜ, ਇੱਧਰ ਵੀ ਲੱਗਿਆ ਹੋਇਆ ਜਾਮ ਸਾਹਮਣੇ ਜੀ ਐਨ ਈ ਕੋਲਜ, ਅਤੇ ਚਲੋ ਮਿਲਦਾ ਮੈਂ ਤੁਹਾਨੂੰ ਥੋੜ੍ਹੀ ਦੇਰ। ਹਾਂਜੀ ਫਰੈਂਡਸ, ਵਿਹਲੇ ਹੁੰਦੇ ਹੁੰਦੇ ਉਹ ਹਨੇਰਾ ਹੀ ਹੋ ਗਿਆ, ਉਹ ਦੇਖ ਲਓ ਤੁਸੀਂ ਲੁਧਿਆਣੇ ਦਾ ਰਾਤ ਦਾ ਵਿਊ। ਉਹ ਅੱਗੇ ਆ ਗਈ ਆ ਗਿੱਲਾਂ ਵਾਲੀ ਨਹਿਰ, ਇੱਥੋਂ ਅਗਰ ਲੈਫਟ ਹੋਈਏ ਤਾਂ ਫਿਰੋਜ਼ਪੁਰ ਰੋਡ 'ਤੇ ਜਾ ਵੜਦਾ ਬੰਦਾ ਸਿੱਧਾ ਹੀ ਨਹਿਰੋ ਨਹਿਰ। ਇਹ ਏਰੀਆ ਥੋੜ੍ਹਾ ਠੰਡਾ ਆ, ਇੱਥੋਂ ਰਾਈਟ ਹੋ ਜਾਓਗੇ ਤਾਂ ਦਰਾਹੇ ਵੱਲ ਨੂੰ। ਇਹ ਹੈਗਾ ਨਹਿਰ ਦਾ ਵਿਊ, ਦੇਖ ਲਓ ਰਾਤ ਦਾ ਲਾਈਟਿੰਗ ਹੋਈ ਸੋਹਣੀ ਲੱਗਦੀ ਆ। ਅਤੇ ਹੁਣ ਹੋ ਗਿਆ ਹਨੇਰਾ, ਅਤੇ ਵੀਡੀਓ ਕੋਈ ਖਾਸ ਵਧੀਆ ਬਣਨੀ ਨਹੀਂ, ਅਤੇ ਚਲੋ ਹੁਣ ਚੱਲਦੇ ਹਾਂ ਘਰ ਨੂੰ।
ਤੇ ਮਿਲਦੇ ਹਾਂ ਫਿਰ ਤੁਹਾਨੂੰ ਘਰੇ ਜਾ ਕੇ। ਓ ਹਾਂਜੀ ਫਰੈਂਡਸ, ਅਤੇ ਆਪਾਂ ਲੁਧਿਆਣੇ ਦੀ ਗੇੜੀ ਮਾਰ ਕੇ ਆ ਗਏ ਸੀ ਘਰ ਵਾਪਸ। ਅੱਜ ਕੁਛ ਜ਼ਿਆਦਾ ਵੀਡੀਓ ਨਹੀਂ ਬਣਾ ਪਾਇਆ ਕਿਉਂਕਿ ਮੈਂ ਨਿਕਲਿਆ ਹੀ ਲੇਟ ਸੀ ਅਤੇ ਹਨੇਰਾ ਥੋੜ੍ਹਾ ਜਿਹਾ ਜਲਦੀ ਹੋ ਗਿਆ, ਸੋ ਹਨੇਰੇ 'ਚ ਕੁਛ ਜ਼ਿਆਦਾ ਵਧੀਆ ਨਹੀਂ ਬਣਦੀ ਵੀਡੀਓ, ਤਾਂ ਕਰਕੇ ਥੋੜ੍ਹਾ ਐਡਜਸਟ ਕਰ ਲਿਓ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਅੱਜ ਦੀ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ 'ਚ ਕੀ ਵਧੀਆ ਲੱਗਿਆ ਕੀ ਨਹੀਂ ਵਧੀਆ ਲੱਗਿਆ। ਅਤੇ ਮਿਲਦੇ ਹਾਂ ਆਪਾਂ ਬਹੁਤ ਹੀ ਜਲਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ ਤੁਹਾਡੇ ਨਾਲ। ਅਤੇ ਬਾਕੀ ਚਲੋ ਅੱਜ ਥੋੜ੍ਹਾ ਜਿਹਾ ਦਿਨ ਵੈਸੇ ਇੱਦਾਂ ਦਾ ਹੀ ਸੀ ਮੇਰਾ, ਥੋੜ੍ਹਾ ਜਿਹਾ ਐਡਜਸਟ ਕਰ ਲਿਓ ਅਤੇ ਮਿਲੂੰਗਾ ਤੁਹਾਨੂੰ ਇੱਕ ਬਹੁਤ ਜਲਦੀ ਨਵੀਂ ਵੀਡੀਓ ਦੇ ਨਾਲ। ਚਲੋ ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ, ਰੱਬ ਰੱਖਾ, ਜਿਉਂਦੇ ਵੱਸਦੇ ਰਹੋ, ਆਪਣਾ ਖਿਆਲ ਰੱਖੋ ਅਤੇ ਨਾਲੇ ਆਪਣੇ ਘਰਦਿਆਂ ਦਾ ਨਾਲੇ ਦੂਜਿਆਂ ਦਾ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਬਹੁਤ ਜਲਦੀ। ਓਕੇ ਬਾਏ ਬਾਏ, ਟੇਕ ਕੇਅਰ।